प्रोग्राम नाल जुड़े दर्शकों का बहुत बहुत स्वागत है जी। सब तो पहला प्यार ते सत्कार नाल सत श्रीकाल। UPSC या PCS वाले पासे जिहड़े बच्चे जाते हैं उन्होंने मन च शंकावां रहिंदियां, अखीरले दम तक जिन्हां ते स्पष्ट नहीं हुंदा रिजल्ट, कुछ ना कुछ चलता रहिंदा है। अज मैं बच्चों की क्लास लगी हुई है उन्हां कोल आया, कई बच्चों के मन च कुछ ना कुछ हुंदा है। सो वो जिहड़े मसले है वो जिहड़े पार कर गए ने एग्जाम नूं उन्हां तक लैके जाण दी भी एक मेरी कोशिश है कि इन्हां बच्चों के डाउट्स है जिहड़े मैनूं क्वेश्चन आउंदे है यूट्यूब ते फेसबुक ते किते भी मैनूं भेजदे है या मैनूं वट्सएप करदे है, इन्हां तों डायरैक्ट पुछ के उन्हां तक लैके जाणे। पर इधर क्यों जुड़ रहे है, ये बाहर क्यों नहीं जा रहे, इन्हां तों ये भी पुछांगे। तां तों पहलां करदे हां स्वागत। स्वागत है जी, सति श्री अकाल। सति श्री अकाल सर। अच्छा, क्यों करन लगे हो, UPSC वल क्यों तुरे हो? सर, असी पंजाब दा अपना रीप्रजेंट करना चाहते हैं, असी भी चाहते भी पंजाब दे विच तो उम्मीदवार उठ के जाना, ये करके असी UPSC की तैयारी करने विच लगे। कोई बहुत सारे बच्चों के सवाल होंगे, तुसी बच्चों तुहाडे मन च कोई सवाल होगा आप सीनियर्स तक लैके जा सकीए कि कोई सिलेबस नूं लैके एग्जाम नूं लैके कोई मानसिक अवस्था नूं लैके। सर, ये साडा सब तो पहला सवाल तो यही है जी, जिहड़ा मान लो असी भाषा दे विच जिहड़े असी पढ़ते हैं जी, साडी मान लो इत्थे दी मात भाषा साडी पंजाबी है जी, पर जिन्ना भी UPSC दे रिलेटड जिन्ना भी मटीरियल है जी वो सानू सारा हिंदी च जां इंग्लिश च मिलदा है। अच्छा। ठीक है, तो जिहड़े असी कहिंदे हुंदे ने सारे मतलब भी इहदे विच जिहड़ी पकड़ है जी भी जिहड़ी तुहाडी भाषा दे विच सानू उह सिलेक्ट करनी चाहीदी, असी पंजाबी नूं ऑप्ट करूंगे जी, पर जद मटीरियल उहदे विच है जी हिंदी दे विच तां असी किस तरह नूं ऑप्ट करिए जी, ते इह इक समस्या है। इह तां इक समस्या है जी जी। अगले स्टूडेंट वल चलदे हां। सति श्री अकाल। सति श्री अकाल सर। की कहना चाहोगे? सर, मेरा सवाल मतलब ऑप्शन लैके सी भी ऑप्शनल की तैयारी किमें शुरू तो ही लैके किमें करनी चाहिए, या ऑप्शनल वास्ते एक गल कही जाती है भी कुछ सब्जेक्ट ज़्यादा स्कोरिंग होंगे ने या कुछ स्कोरिंग नहीं होंगे, की चीज़ का इफेक्ट पैंदा रिजल्ट ते या नहीं? इधर क्यों आए? इधर सर हाँ भी आपकी इच्छा भी है भी आपके क्यों ना आपके मुल्क च आपके पंजाब च आपकी स्टेट च रह के आपके परिवार च बह के नौकरी की जाए, क्योंकि हरेक चीज़ का भजना हल नहीं होंगे ना भी इतों छड़ के विदेशों में जाना वो कोई हल नहीं जी। सति श्री अकाल। सति श्री अकाल। की कहना चाहोगे, कोई मुश्किल तुहाडे दिमाग च? मुश्किल सर एक तो ये है भी बच्चे नूं तैयारी कदों तो स्टार्ट करनी चाहिए है भी किन्नी एज होनी चाहिए है उदों जिन्ना प्रॉपर तैयारी कर सके, तो एक इहदी ड्यूरेशन किन्नी चाहिए है, कोई भी है मतलब आपां नूं घट्टो घट कोई कहिंदा साल करनी पऊ कोई कहिंदा दो साल करनी पऊ, वो ड्यूरेशन दे रिगार्डिंग काफ़ी क्वेरीज ने, वो क्लीयर हो जाण तां बहुत जी। सति श्री अकाल जी। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਰ, ਕੁਐਸਚਨ ਇਹੀ ਹੈ ਕਿ ਡਿਊਰੇਸ਼ਨ ਕਿੰਨੀ ਕੁ ਹੈ, ਕੀ ਕਦੋਂ ਤੋਂ ਸਟਾਰਟ ਕਰਨੀ ਚਾਹੀਦੀ ਹੈ ਤਿਆਰੀ, ਅਤੇ ਕਿੰਨਾ ਕੁ ਟਾਈਮ ਪੀਰੀਅਡ ਹੈ ਮਿਨੀਮਮ, ਔਰ ਇੱਕ ਬੈਕਗਰਾਊਂਡ ਬੱਚਾ ਹੈ ਜਿਹੜਾ ਉਸ ਲਈ ਕੀ ਈਜ਼ੀ ਹੈ ਜਾਂ ਫਿਰ ਡਿਫੀਕਲਟ ਹੈ, ਜਿਵੇਂ ਕਿ ਆਰਟਸ ਵਾਲੇ ਸਟੂਡੈਂਟਸ ਹੁੰਦੇ ਆ ਉਹਨਾਂ ਦੀ ਤਾਂ ਕਮਾਂਡ ਹੁੰਦੀ ਹੈ ਜੋਗ੍ਰਾਫੀ ਹਿਸਟਰੀ ਵਗੈਰਾ, ਅਤੇ ਇੱਕ ਬੈਕਗਰਾਊਂਡ ਸਟੂਡੈਂਟ ਦਾ ਕਾਫੀ ਗੈਪ ਹੋ ਜਾਂਦਾ ਹੈ, ਅਤੇ ਉਹ ਫਿਰ ਉਹਦੇ ਲਈ ਕਿਵੇਂ ਰਿਕਵਰ ਕਰਨਾ ਥੋੜ੍ਹਾ ਡਿਫੀਕਲਟ ਹੁੰਦਾ ਹੈ ਬਸ ਉਸ ਰਿਗਾਰਡਿੰਗ। ਹਾਂਜੀ, ਮੈਂ ਤੁਹਾਡੇ ਤੱਕ ਆਉਣਾ ਜੀ। ਕੀ ਕਹਿਣਾ ਚਾਹੋਗੇ? ਜ਼ਿਆਦਾਤਰ ਬੱਚਿਆਂ ਨੂੰ ਸੀ ਸੈਟ 'ਚ ਪ੍ਰੋਬਲਮ ਆਉਂਦੀ ਹੈ, ਦਿੱਕਤ ਆਉਂਦੀ ਆ ਵੀ GS ਤਾਂ ਉਹ ਕਲੀਅਰ ਕਰ ਹੀ ਲੈਂਦੇ ਆ, ਵੀ ਉਸ ਵਾਸਤੇ ਵੀ ਸੀ ਸੈਟ ਦੀ ਤਿਆਰੀ ਕਿੰਨਾ ਚਿਰ ਪਹਿਲਾਂ ਸ਼ੁਰੂ ਕਰਨੀ ਚਾਹੀਦੀ ਆ, ਉਸ ਵਾਸਤੇ ਸਰ ਵੀ ਪ੍ਰੋਬਲਮ ਸੀ ਸੈਟ 'ਤੇ ਜ਼ਿਆਦਾ ਆਉਂਦੀ ਆ ਬੱਚਿਆਂ ਨੂੰ। ਤੁਹਾਨੂੰ ਜੇ ਮੈਂ ਪੁੱਛਾਂ ਇੱਧਰ ਕਿਉਂ ਆਉਣਾ ਹੋਇਆ? ਸਰ, ਇੱਧਰ ਵੀ ਇੱਕ ਤਾਂ ਸਰ ਜੇ ਮੰਨ ਲਓ ਘਰ ਵੀ ਇੱਦਾਂ ਦਾ ਫੀਲਡ ਹੋਵੇ ਨੌਕਰੀ ਦਾ, ਤਾਂ ਜੇ ਮੰਨ ਲਓ ਅਸੀਂ ਇਸ ਟਾਈਮ ਕਿਤੇ ਮੇਜਰ ਪੋਸਟ 'ਤੇ ਲੱਗਦੇ ਹਾਂ ਤਾਂ ਆਉਣ ਵਾਲੀ ਜਨਰੇਸ਼ਨ ਵੀ ਸਾਡੇ ਤੋਂ ਕੁਝ ਸਿੱਖਿਆ ਲਊਗੀ ਜੀ। ਤੁਸੀਂ ਸਤਿ ਸ਼੍ਰੀ ਅਕਾਲ, ਪਹਿਲਾਂ ਇਹ ਦੱਸੋ ਇੱਧਰ ਕਿਉਂ ਆਏ ਹੋ? ਕੁੜੀਆਂ ਆਈਲੈਟਸ ਕਰਕੇ ਬਾਹਰ ਜਾ ਰਹੀਆਂ, ਤੁਸੀਂ ਕਿਉਂ ਨਹੀਂ ਜਾ ਰਹੇ? ਹਾਂਜੀ ਸਰ, ਟ੍ਰੈਂਡ ਤਾਂ ਹੁਣ ਇਹੀ ਚੱਲ ਰਿਹਾ ਕਿ ਕੁੜੀਆਂ ਬਾਹਰ ਜਾ ਰਹੀਆਂ, ਪਰ ਮੁੰਡੇ ਵੀ ਜਾ ਰਹੇ ਆ ਜੀ। ਹਾਂਜੀ ਸਰ, ਪਰ ਮੇਰਾ ਇੱਦਾਂ ਸੀਗਾ ਕਿ ਜਿਹੜੀ ਫੈਮਿਲੀ 'ਚੋਂ ਸੀ ਮੈਂ ਉੱਥੇ ਪੜ੍ਹੇ ਲਿਖੇ ਤਾਂ ਸਾਰੇ ਸੀ, ਪਰ ਕਿਸੇ ਨੇ ਅੱਜ ਤੱਕ ਗੌਰਮੈਂਟ ਨੌਕਰੀ ਨੂੰ ਹੱਥ ਨਹੀਂ ਸੀ ਪਾਇਆ, ਫਿਰ ਮੈਨੂੰ ਥੋੜ੍ਹਾ ਜਿਹਾ ਇੱਦਾਂ ਹੋਇਆ ਕਿ ਮੈਂ ਇਹਦੇ ਵਿੱਚ ਕੁਝ ਕਰਾਂ, ਕਿਉਂਕਿ ਮੇਰੇ ਭੂਆ ਜੀ ਦੀ ਬੇਟੀਜ਼ ਲੱਗੀਆਂ ਹੋਈਆਂ ਸੀਗੀਆਂ, ਤਾਂ ਉਹਨਾਂ ਨੂੰ ਦੇਖ ਕੇ ਮੈਂ ਥੋੜ੍ਹੀ ਜਿਹੀ ਇਨਕਰੇਜ ਹੋਈ ਕਿ ਹਾਂ ਮੈਨੂੰ ਇਹ ਜੋਬ ਕਿ ਨਹੀਂ ਜਾਣਾ ਚਾਹੀਦਾ। ਕੋਈ ਸਮੱਸਿਆ ਕੀ ਆ ਰਹੀ ਹੈ, ਕੋਈ ਡਾਊਟ ਕੀ ਹੈ? ਸਮੱਸਿਆ ਸਰ ਆ ਰਹੀ ਹੈ ਕਿ ਜਿਵੇਂ ਆਪਣੇ ਕੋਲ ਸਾਰੀਆਂ ਬੁੱਕਸ ਅਵੇਲੇਬਲ ਹੁੰਦੀਆਂ ਨੇ, ਅਤੇ ਹਿਸਟਰੀ ਵੀ ਹੁੰਦੀ ਹੈ, ਇਹਦੇ ਵਿੱਚ ਪੋਲੀਟੀਕਲ ਵੀ ਪੜ੍ਹਨਾ ਹੁੰਦਾ, ਇਕਨੋਮਿਕਸ ਵੀ ਪੜ੍ਹਨਾ ਹੁੰਦਾ, ਸਾਰੇ ਤਰ੍ਹਾਂ ਦੀਆਂ ਆਪਣੇ ਕੋਲ ਬੁੱਕਸ ਅਵੇਲੇਬਲ ਹੁੰਦੀਆਂ, ਪਰ ਉਹਨਾਂ ਨੂੰ ਆਪਾਂ ਨੇ ਕਿਵੇਂ ਅਰੇਂਜ ਕਰਨਾ ਟਾਈਮ ਪੀਰੀਅਡ ਦੇ ਵਿੱਚ, ਉਹਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਕਈ ਵਾਰ ਇੱਦਾਂ ਹੁੰਦਾ ਹੈ ਕਿ ਇੱਕ ਦਿਨ ਦੇ ਵਿੱਚ ਆਪਾਂ ਦੋ ਦਿਨ ਦੇ ਵਿੱਚ ਆਪਾਂ ਇੱਕ ਬੁੱਕ ਹੀ ਲਈ ਬੈਠੇ ਰਹਿੰਦੇ ਹਾਂ, ਜਾਂ ਇੱਕ ਹਫ਼ਤਾ ਆਪਾਂ ਇੱਕ ਬੁੱਕ ਪਰ ਹੀ ਸਪੈਂਡ ਕਰ ਦਿੰਦੇ ਹਾਂ, ਉਹਦੇ ਵਿੱਚ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਕਿ ਉਹਨੂੰ ਟਾਈਮ ਪੀਰੀਅਡ ਨੂੰ ਕਿੱਦਾਂ ਉਹਨੂੰ ਟਾਈਮ ਟੇਬਲ ਬਣਾਈਏ ਕਿ ਸਾਰੇ ਸਬਜੈਕਟ ਉਹਦੇ ਵਿੱਚ ਆਉਣ, ਕਿ ਕਿੱਦਾਂ ਉਹਦਾ ਕਲੀਅਰ ਕੀਤਾ ਜਾਵੇ। ਹਾਂਜੀ, ਹੋਰ ਕਿਸੇ ਦਾ ਅਗਲਾ ਕੋਈ ਸਵਾਲ ਹੁੰਦਾ ਹੈ ਤਾਂ ਦੱਸ ਸਕਦੇ ਹੋ ਤੁਸੀਂ? ਕੋਈ ਹੋਰ ਅਗਲਾ ਸਵਾਲ ਹੈਗਾ? ਇਹ ਤਾਂ ਇੱਕ ਵਾਰੀ ਸੀਗਾ, ਕੋਈ ਹੋਰ ਸਵਾਲ ਹੈ?
ਜਿਹੜੇ ਲੋਕ ਵਿਦੇਸ਼ਾਂ ਨੂੰ ਜਾ ਰਹੇ ਨੇ ਜੀ, ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਇਹ ਦੱਸਣਾ ਚਾਹੁੰਦੇ ਹਾਂ, ਉੱਥੇ ਜਾ ਕੇ ਜੀ ਜਿਹੜੇ ਲੋਕ ਮਤਲਬ ਇੱਥੋਂ ਪੜ੍ਹਦਾ ਹੁੰਦਾ ਜੀ, ਉਹ ਇੱਥੋਂ ਜਾ ਕੇ ਉੱਥੇ ਕੋਈ ਮਤਲਬ ਕੰਮ ਦੇ ਰਿਲੇਟਡ ਵਿਚਾਰਿਆਂ ਦੀ ਬਹੁਤ ਮਾੜੀ ਹਾਲਤ ਹੁੰਦੀ ਜਾ ਰਹੀ ਹੈ ਜੀ, ਤਾਂ ਮਤਲਬ ਦੇਖਾ ਦੇਖੀ ਦੇ ਵਿੱਚ ਉਹ ਬਾਹਰ ਜਾਣ ਦੇ ਰੁਝਾਨ ਨੂੰ ਓਪਟ ਨਾ ਕਰਨ। ਅਸੀਂ ਸੁਨੇਹਾ ਪਹੁੰਚਾਉਣਾ ਚਾਹੁੰਦੇ ਤੁਹਾਡੇ ਚੈਨਲ ਦੇ ਥਰੂ, ਆਪਣੇ ਦੇਸ਼ ਦੀ ਸੇਵਾ ਕਰਨਾ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਅੱਜ ਦੇ ਸਟੂਡੈਂਟ ਦਾ ਮੇਨ ਮੋਟਿਵ ਹੋਣਾ ਚਾਹੀਦਾ ਜੀ, ਕਿਉਂਕਿ ਇਸ ਦੇਸ਼ ਨੇ ਹੀ ਆਪਾਂ ਨੂੰ ਪਾਲਿਆ ਜੀ, ਆਪਾਂ ਇਹਦੇ ਲਈ ਆਪਾਂ ਰੀਪ੍ਰਜੈਂਟ ਨਾ ਕਰ ਸਕੇ ਜੀ ਆਪਣੇ ਦੇਸ਼ ਨੂੰ, ਤਾਂ ਮੈਂ ਮੰਨਦਾ ਜੀ ਆਪਣੇ ਦੇਸ਼ ਦੀ ਉਹ ਸਹੀ ਨਹੀਂ। ਬਹੁਤ ਚੰਗਾ ਲੱਗਿਆ, ਅਤੇ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਵਾਲਾਂ ਦੇ ਜਵਾਬ ਆ ਜਿਹੜੇ ਸੀਨੀਅਰ ਜਿਹੜੇ ਹੈਗੇ ਆ ਉਹਨਾਂ ਤੋਂ ਇਹਨਾਂ ਸਵਾਲਾਂ ਦੇ ਜਵਾਬ ਤੁਹਾਡੇ ਤੱਕ ਵਿਦਿਆਰਥੀਆਂ ਤੱਕ ਉੱਪੜਦੇ ਕਰੇ ਜਾਣ। ਇਸ ਵੀਡੀਓ ਦੇ ਵਿੱਚ ਜਦੋਂ ਇਹ ਵੀਡੀਓ ਪਲੇ ਹੁੰਦੀ ਹੈ ਤਾਂ ਤੁਸੀਂ ਵੀ ਕੋਈ ਹੋਰ ਵਿਦਿਆਰਥੀ ਵੀ ਆਪਦਾ ਸਵਾਲ ਭੇਜਣਾ ਚਾਹੁੰਦਾ ਤਾਂ ਕਮੈਂਟ ਦੇ ਰੂਪ 'ਚ ਭੇਜ ਸਕਦਾ, ਤਾਂ ਜੋ ਅਸੀਂ ਸੀਨੀਅਰਸ ਨੂੰ ਜਾਂ ਜਿਹਨਾਂ ਨੇ ਬੱਚੇ ਸਾਡੇ ਪੰਜਾਬ ਦੇ ਪਾਸ ਕਰ ਗਏ ਹੈ ਉਹਨਾਂ ਤੱਕ ਪਹੁੰਚਾ ਕੇ ਅਤੇ ਤੁਹਾਡੇ ਉੱਤਰ ਵੀ ਹੈ ਜਿਹੜੇ ਜੀ ਉੱਪੜਦੇ ਕਰ ਸਕੀਏ। ਧੰਨਵਾਦ। ਕੁਛ ਜਿਹੜੇ ਬੱਚਿਆਂ ਦੇ ਸਵਾਲ ਸੀਗੇ ਇਹਨਾਂ ਨਾਲ ਜੁੜੇ ਆਂਸਰ ਡਾਕਟਰ ਭੀਮਿੰਦਰ ਜੀ ਤੋਂ ਲੈਂਦੇ ਹਾਂ ਕਿ ਕੀ ਇਹ ਪੜ੍ਹਾਉਂਦੇ ਵੀ ਨੇ, ਇਹਨਾਂ ਦੀ ਤਿਆਰੀ ਵੀ ਕਰਵਾਉਂਦੇ ਨੇ, ਇਹਨਾਂ ਦਾ ਤਜਰਬਾ ਵੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਭਾਸ਼ਾ ਨੂੰ ਲੈ ਕੇ ਸਵਾਲ ਹੈ ਬੱਚਿਆਂ ਦੇ ਸਾਹਮਣੇ ਪੁੱਛਿਆ, ਕੀ ਕਹਿਣਾ ਚਾਹੋਗੇ? ਬਹੁਤ ਹੀ ਮਹੱਤਵਪੂਰਨ ਸਵਾਲ ਹੈ ਇਹ ਸਵਾਲ। ਮੈਨੂੰ ਲੱਗਦਾ ਇਕੱਲੇ ਪੰਜਾਬ ਦੇ ਬੱਚਿਆਂ ਦਾ ਨਹੀਂ, ਸਗੋਂ ਹਿੰਦੁਸਤਾਨ ਦੀਆਂ ਜਿਹੜੀਆਂ ਵੱਖ ਵੱਖ ਸਟੇਟਾਂ ਨੇ ਉਹਨਾਂ 'ਚ ਦੇ ਪੜ੍ਹਦੇ ਜਿਹੜੇ ਬੱਚੇ ਨੇ, ਇਹ ਤਿਆਰੀ ਕਰ ਰਹੇ ਨੇ UPSC ਦੀ, ਇਹ ਸਵਾਲ ਉਹਨਾਂ ਦੇ ਵੀ ਨੇ। ਉਹ ਵੀ ਹਿੰਦੀ ਦੇ ਵਿੱਚ ਕਰਨਾ ਚਾਹੁੰਦੇ ਆ, ਕੋਈ ਗੁਜਰਾਤੀ 'ਚ ਕਰਨਾ ਚਾਹੁੰਦਾ, ਕੋਈ ਮਲਿਆਲਮ 'ਚ ਕਰਨਾ ਚਾਹੁੰਦਾ, ਯਾਨੀ ਕਿ ਜਿਹੜੀ ਵੀ ਉਹਨਾਂ ਦੀ ਰੀਜਨਲ ਭਾਸ਼ਾ ਹੈ ਉਹਦੇ ਵਿੱਚ UPSC ਨੂੰ ਬੱਚੇ ਕਰੈਕ ਕਰਨਾ ਚਾਹੁੰਦੇ ਨੇ। ਸੋ ਉਹਦਾ ਹੱਲ ਕੀ ਹੈ? ਉਹਦਾ ਹੱਲ ਇਹੀ ਹੈ ਕਿ ਜਿਵੇਂ ਬੱਚਿਆਂ ਨੇ ਦੱਸਿਆ ਕਿ ਸਾਡੇ ਕੋਲ ਹਿੰਦੀ ਦੇ ਵਿੱਚ ਸਿਲੇਬਸ ਹੈਗਾ, ਸਾਨੂੰ ਅੰਗਰੇਜ਼ੀ 'ਚ ਹੈਗਾ, ਸਾਨੂੰ ਇਸ ਵੇਲੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆਪਾਂ ਜਿਵੇਂ ਖੜ੍ਹੇ ਹਾਂ ਤਾਂ ਪੰਜਾਬੀ ਯੂਨੀਵਰਸਿਟੀ ਦਾ ਵੀ ਇੱਕ ਰੋਲ ਇਹੀ ਬਣਦਾ ਕਿ ਅਸੀਂ ਉਹਨਾਂ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਸਾਰਾ ਮਟੀਰੀਅਲ ਤਿਆਰ ਕਰਕੇ ਦਈਏ। ਸੋ ਇੱਕ ਦਾ ਹੱਲ ਜਿਹੜਾ ਹੈਗਾ ਯੂਨੀਵਰਸਿਟੀਆਂ ਦੇ ਪੱਧਰ ਦੇ ਉੱਤੇ ਹੱਲ ਹੋ ਸਕਦਾ ਹੈ। ਬਾਕੀ ਜਿਹੜੇ ਲੋਕਾਂ ਨੇ ਪੰਜਾਬੀ ਦੇ ਵਿੱਚ ਇਹ ਜਿਹੜਾ ਐਗਜ਼ਾਮੀਨੇਸ਼ਨ ਪਾਸ ਕੀਤਾ ਹੈ ਉਹਨਾਂ ਦੀ ਵੀ ਡਿਊਟੀ ਲਾਈ ਜਾ ਸਕਦੀ ਹੈ, ਉਹਨਾਂ ਤੋਂ ਅਸੀਂ ਸਲਾਹ ਲੈ ਸਕਦੇ ਹਾਂ, ਉਹਨਾਂ ਤੋਂ ਅਸੀਂ ਬਹੁਤ ਸਾਰਾ ਜਿਹੜਾ ਹੈਗਾ ਦਿਸ਼ਾ ਨਿਰਦੇਸ਼ ਲੈ ਸਕਦੇ ਹਾਂ। ਸੋ ਕਹਿਣ ਦਾ ਮਤਲਬ ਹੈ ਇੱਕ ਮਿਲ ਕੇ ਇੱਕ ਟੀਮ ਵਰਕ ਬਣਾ ਕੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਪੰਜਾਬੀ ਭਾਸ਼ਾ ਦੀ ਤਰੱਕੀ ਵੀ ਹੋਏਗੀ ਉਹਦੇ ਨਾਲ, ਔਰ ਪੰਜਾਬੀ ਭਾਸ਼ਾ ਦੇ ਰਾਹੀਂ ਬਹੁਤ ਸਾਰੇ ਤੁਸੀਂ ਦੇਖੋਗੇ ਕਿ ਇਹ ਨਹੀਂ ਹੈ ਕਿ ਪਹਿਲੇ ਵਾਰੀ ਹੋਏਗਾ, ਪਹਿਲਾਂ ਵੀ ਸਾਡੇ ਜਿਹੜੇ ਬਹੁਤ ਸਾਰੇ ਡਿਪਟੀ ਕਮਿਸ਼ਨਰ ਲੱਗੇ ਹੋਏ ਆ ਜਾਂ ਹੋਰ ਬੜੇ ਵੱਡੇ ਅਹੁਦਿਆਂ 'ਤੇ ਨੇ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਜਿਹੜਾ ਐਗਜ਼ਾਮੀਨੇਸ਼ਨ ਨੂੰ ਪਾਸ ਕੀਤਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬੀ ਨੂੰ ਵੀ ਅਪਣਾਉਣਾ ਚਾਹੀਦਾ ਔਰ ਪੰਜਾਬੀ ਦੇ ਰਾਹੀਂ ਇਸ ਤਰ੍ਹਾਂ ਦੇ ਜਿਹੜੇ ਐਗਜ਼ਾਮੀਨੇਸ਼ਨ ਨੇ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਚੰਗੇ ਨੰਬਰਾਂ ਦੇ ਨਾਲ ਪਾਸ ਕੀਤੇ ਜਾ ਸਕਦੇ ਨੇ। ਸਰ, ਅਗਲਾ ਇਹਨਾਂ ਦਾ ਸਵਾਲ ਸੀ ਤਿਆਰੀ ਕਦੋਂ ਤੋਂ ਚਾਹੀਦੀ ਹੈ? ਦੇਖੋ, ਜਿਹੜੀ UPSC ਦੀ ਤਿਆਰੀ ਹੈ ਉਹ ਮੈਨੂੰ ਲੱਗਦਾ ਕਿ ਸਕੂਲ ਪੱਧਰ ਤੋਂ ਤੁਹਾਨੂੰ ਸ਼ੁਰੂ ਕਰਨੀ ਪਏਗੀ। ਜੇ ਸਾਡੇ ਅੱਜ ਚਾਹੇ ਗੌਰਮੈਂਟ ਸਕੂਲ ਨੇ ਚਾਹੇ ਪ੍ਰਾਈਵੇਟ ਸਕੂਲਸ ਨੇ, ਜੇ ਅਸੀਂ ਬੱਚੇ ਨੂੰ ਸਕੂਲ ਲੈਵਲ ਤੋਂ ਉਸ ਕਿਸਮ ਦੀ ਉਹਦਾ ਮਾਈਂਡ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਉਹਦੀ ਮਾਨਸਿਕਤਾ ਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਮੈਨੂੰ ਲੱਗਦਾ ਹੈ ਕਿ ਜਦੋਂ ਤੱਕ ਬੱਚਾ BA ਜਾਂ MA ਲੈਵਲ ਦਾ ਹੋਏਗਾ ਤਾਂ ਕਾਫੀ ਗੱਲਾਂ ਉਹਨੂੰ ਕਲੀਅਰ ਹੋ ਸਕਦੀਆਂ ਨੇ। ਸੋ ਇਸ ਕਰਕੇ ਸਕੂਲ ਪੱਧਰ ਦੇ ਉੱਤੇ ਹੀ ਜਿਹੜਾ ਹੈਗਾ ਸਾਨੂੰ ਚਾਹੇ ਅਸੀਂ ਪੰਜਾਬ ਬੋਰਡ ਦਾ ਸਿਲੇਬਸ ਇੱਕ ਜਿਹੜਾ ਹੈਗਾ ਖਾਸ ਤੌਰ ਤਰ੍ਹਾਂ ਦਾ ਬਣਾਉਣਾ ਚਾਹੀਦਾ, ਜਾਂ CBSE ਦਾ ਜਾਂ ICSE ਬੋਰਡ ਜਿਹੜੇ ਨੇ ਉਹਨਾਂ ਦੇ ਸਿਲੇਬਸਾਂ ਦੇ ਵਿੱਚ ਹੀ ਸਾਨੂੰ ਇੱਦਾਂ ਦੇ ਸਬਜੈਕਟ ਪਾਉਣੇ ਚਾਹੀਦੇ ਨੇ ਤਾਂ ਕਿ ਬੱਚਿਆਂ ਨੂੰ ਅੱਗੇ ਕੋਈ ਦਿੱਕਤ ਨਾ ਆਵੇ। ਇਸੇ ਤਰ੍ਹਾਂ ਗਾਈਡੈਂਸ ਜਿਹੜੀ ਹੈਗੀ ਹੈ ਉਹ ਛੋਟੇ ਲੈਵਲ ਦੇ ਉੱਤੇ, ਯਾਨੀ ਕਿ ਉਹਨਾਂ ਨੂੰ ਨਰਸਰੀ ਲੈਵਲ ਤੋਂ ਸਕੂਲ ਲੈਵਲ ਤੋਂ ਜਿਹੜੀ ਹੈਗੀ ਆ ਗਾਈਡੈਂਸ ਉਹ ਮਿਲਣੀ ਚਾਹੀਦੀ ਹੈ। ਇਸ ਰੁਝਾਨ ਨੂੰ ਤਬਦੀਲ ਕਿਵੇਂ ਕੀਤਾ ਜਾ ਸਕਦਾ, ਇਸ ਪ੍ਰਤੀ ਅਵੇਅਰ ਕਿਵੇਂ ਕੀਤਾ ਜਾ ਸਕਦਾ? ਇਸ ਪ੍ਰਤੀ ਦੇਖੋ, ਜਿਵੇਂ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਰੋਲ ਹੋ ਸਕਦਾ, ਟੀਚਰ ਸਾਹਿਬਾਨ ਦਾ ਬਹੁਤ ਵੱਡਾ ਰੋਲ ਹੋ ਸਕਦਾ, ਇੱਥੋਂ ਤੱਕ ਕਿ ਸਰਕਾਰਾਂ ਦਾ ਬਹੁਤ ਵੱਡਾ ਰੋਲ ਹੋ ਸਕਦਾ। ਜਿਵੇਂ ਭਗਵੰਤ ਮਾਨ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਅਨਾਊਂਸਮੈਂਟ ਕੀਤੀ ਸੀ ਕਿ ਅਸੀਂ UPSC ਦੇ ਕੁਝ ਜਿਹੜੇ ਨੇ ਉਹ ਸਕੂਲ ਜਾਂ ਜਿਹੜੇ ਇੱਦਾਂ ਦੀ ਟ੍ਰੇਨਿੰਗ ਸਕੂਲਸ ਨੇ ਉਹ ਅਸੀਂ ਖੋਲ੍ਹਣ ਜਾ ਰਹੇ ਹਾਂ। ਜੇਕਰ ਇਹ ਸਾਰੀਆਂ ਚੀਜ਼ਾਂ ਮਿਲ ਕੇ ਹੋਣਗੀਆਂ ਸਰਕਾਰ ਲੈਵਲ 'ਤੇ ਵੀ ਔਰ ਸਮਾਜ ਸੇਵਾ ਦੇ ਤੌਰ 'ਤੇ ਵੀ ਔਰ ਇਸੇ ਤਰ੍ਹਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਵੱਖ ਵੱਖ ਜਿਹੜੇ ਚੈਨਲਸ ਨੇ ਜਾਂ ਹੋਰ ਬਹੁਤ ਸਾਰੇ ਜਿਹੜੇ ਤਰੀਕੇ ਨੇ ਉਹਨਾਂ ਦੇ ਰਾਹੀਂ ਮਿਲ ਕੇ ਲੋਕਾਂ ਦੇ ਵਿੱਚ ਕੌਨਸ਼ੀਅਸਨੈਸ ਚੇਤਨਾ ਪੈਦਾ ਕਰਨ ਦੀ ਲੋੜ ਹੈ ਤਾਂ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਬਾਹਰ ਜਾਣ ਦੀ ਬਜਾਏ ਬਾਹਰ ਉਹ ਕੀ ਕਰਦਾ, ਬਹੁਤ ਛੋਟੇ ਲੈਵਲ ਦੀਆਂ ਨੌਕਰੀਆਂ ਨੇ ਔਰ ਆਪਾਂ ਸਾਰੇ ਜਾਣਦੇ ਹਾਂ। ਇਹ ਕੀ ਹੈ ਕਿ ਜੇਕਰ ਸਾਨੂੰ ਇੱਥੇ
अपने पंजाब दे विच वधिया जॉब्स मिल सकदियां ने, इस तो उपर कोई जॉब्स नहीं हुंदियां, बहुत सोहनिया जॉब्स ने, सानू ट्राई करनी चाहिए। अज तुसी देखोगे कि यूपी बिहार वर्गे जिहड़े किसी वेले पछड़े हुए स्टेटा मनिया जांदियां सीगियां, अज उन्हां दे बहुत वड्डे वड्डे अफसर लगे हुए हैं। क्यों? क्योंकि उन्होंने मेहनत कीतियां ने। सो जेकर साडे नौजवान इत्थे रह के पंजाब विच रह के मेहनत करनगे तां लाजमी तौर ते साडे बच्चे भी जिहड़े ने आउण वाले दिनां दे विच PCS IAS ऑफिसर बन सकते हैं। थैंक यू डॉक्टर साहब, बहुत डॉक्टर साहब ना गलबात करके चंगा लग्या। बच्चों के सवाल भी है, कुछ जवाब भी है, कुछ जवाब असी सीनियर्स तो लैके भी बच्चों तक पहुँचते करने की जी कोशिश करांगे। अज लई जो जाजो, सत श्री अकाल।